और थोड़े चैनल के राही गल कर देनी चाहना, जिस करके शुरू चाहिए लड़ाई शुरू होंगी है आपसी इतने पंजाब आके। डल्लेवाल साहब ने कोई बयान देता, राजेवाल साहब ने आर एस एस का कहता, उन्होंने मोड़वे उत्तर कहता कि इन्हों को फांडिया। मैं ये गल कई बार कह भी चुका है तुहाडे चैनल के जरिए, मैं दोबारा फिर कहनी चाहना कि जिहड़ा लोगों के मन में शक भी हैगा सारियां नूं ते गुरद्वारा मंदिर मस्जिद जिथे मर्जी बह जाण, जिहड़ियां जथेबंदियां इहदे विच मौजूद सन उत्थे बह के असीं इह गल करिए वी असीं कुछ लिया जां नहीं लिया। जे लिया है ते वो लोगों को दसया जाए भी आ पैसे असीं लैणे आ साडे कोल ने। बूटा सिंह शादी पर एक वो जथेबंदी दा आगू होगा, मैं पांच नवे पैसे भी नहीं लाए, पांच नवे पैसे नहीं लाए। अगर जे कोई लिया है तो समान तो अपने साथियों किसी ने ट्राली से तरपाल पाई है, किसी होर चाहिए जो समान बंडिया, लेकिन होर कुछ पांच रुपये भी लाए। मैं जिवें कहना उस तरह यह भी अगे आके कह सारे और लोगों के मन में गल निकल जाए। शादीपुर साहब जिहड़ा अंदोलन दिल्ली चलिया सी किसान अंदोलन समाप्ति तो बाद की फंडां दा रौला हैगा? आम चलती है चर्चा के उत्ते भी फंड ने इन्हों को आम लोग गल भी कर देंगे ने कि बहुत बड़े फंड ने जी साडे ते भी इल्जाम लगते हैं भी इन्होंने 20 करोड़ लैंदा जी 30 करोड़ लैंदा, ये भी लोग गल कर देंगे ने। ठीक है, चाहे कंडी ओले करता चाहे किसी ने मूंह तक चलने कहना साइड पर हले कर देंगे, पर मैं ता ही थोड़े चैनल के सामने गल क्लीयर करनी चाहता कि सानू जिते मर्जी लै जाओ, जेडे गुरुद्वारे मंदिर मस्जिद जिसे मर्जी खड़ा के कह दो। और इसे तरह मैं बाकी बत्तियां नूं कहना, बत्ती लिया के कह चाहे हरिमंदर साहब चले जाए, दुख निवार आ जाए, होर कि बह जा जिथे मर्जी बह जा, गुरु ग्रंथ साहब एक ही है। चलते अंदोलन के दौरान वड्डे किसान नेता ने स्टेज तो आह गल कही सी कि जो एन आर आई विंग ने तुसी पैसे ना भेजो, जिहड़ी चीज़ की लोड़ है वह चीज़ इत्थे भेजो। कहिंदे ने कि उस वड्डे किसान आगू के उस बयान तो बाद काफ़ी किसान खफा हो गए सी, सच सी है गल? अपनी स्थिति बिल्कुल क्लीयर जो ऑन रिकॉर्ड यो गए फंडा की गल करते हो कि आओ गुरुद्वारे जिथे बच्चा हिसाब करो इस गल का की किसी किसान आगू वालों फिर थोड़ी गल कद डिनाई किया गया हो फिर किसी किसान आगू ने थोड़ा कहा हो कि आ जाओ आके हिसाब कर लो? बिल्कुल नहीं, उस तो बाद कोई कोई गल ना कोई किसी ने की है ना कुछ है। जरा हरमीत कादियां उन्होंने को करोड़ के करीब रुपया पिया, हरमीत कादियां को करोड़ रुपया पिया, इन्ना को है उन्होंने को टीकरी वाले का भी होगा हिसाब किताब। मैं कहना सारा हिसाब करके शीशा जरा लोगों सामने कर देना चाहिए। तुसी टिकरी जथेबंदी का जिक्र किया, टिकरी तो एक जथेबंदी बैठी सी जोगिंदर सिंह कोरा हां शादीपुर साहब फंडा की गल चली है तो कहते ने कहते कि पोलिटिकल पार्टी बनाने की अप्रोच जां सोच उदो ही निकल के सामने आती है इलेक्शन के जो करोड़ों रुपए का बैकअप हो, क्योंकि वड्डी पार्टियां बनाउणी पंजाब दे विच अपने बंदे खड़े करनगे आह पैसे तो बिना पॉसीबल नहीं हैगा। कि जिहड़ियां जथेबंदियां दे विचों निकल के ग्रुप बने जिन्हां ने पार्टिसिपेट किया इलेक्शन दे विच की पिछे करोड़ों रुपया बोल रहा सी, बलवीर सिंह राजेवाल ने पिछे एक बयान दिता, बलवीर सिंह राजेवाल कहिंदे ने मैं तो इलेक्शन लड़ना नहीं चाहता, मैंने तो इलेक्शन लड़ाई गई कानून वापस ले ले, कानून भी एक इतिहास बनया पन्नू साहब, एक इतिहास बन गया। सत श्री अकाल, मैं गुरजिंदर सिंह पंगू ते मेरे नाल मौजूद ने भारतीय किसान यूनियन एकता शादीपुर तो सरदार बुट्टा सिंह शादीपुर साहब साढ़े नाल ने। एक प्रोग्राम दिता गया सी किसान जथेबंदियों वालों, वह प्रोग्राम से कि जिहड़े कट लाए जा रहे हैं
इस बार कणक दे विच केंद्र सरकार वालों असीं उस दे खिलाफ प्रोटेस्ट करांगे। उस प्रोटेस्ट का एक हिस्सा आह सी कि रेलां रोकी जाणगियां। राजपुरा दे विच रेलां रोकियां गईयां। एस के एम दीआं 8 किसान जथेबंदियां ने शमूलीयत की। साढ़े नाल बूटा सिंह शादीवर साहब मौजूद ने। शादीवर साहब, की प्रोग्राम सी सारा, की रूपरेखा सी इसकी? पहला तां धन्नवाद तुहाडा, सारयां दा, तुहाडे सरोतां दा धन्नवाद। वाहगुरु जी का खालसा, वाहगुरू जी की फतेह। ਇਹ ਪ੍ਰੋਗਰਾਮ ਹੈ ਜਿਹੜਾ ਜੋੜਾ ਪਿਛਲੇ ਦਿਨ ਜਿਵੇਂ ਤੁਸੀਂ ਦੱਸ ਰਹੇ ਸੀ ਵੀ ਪਿਛਲੇ ਦਿਨ ਜਦੋਂ ਕੇਂਦਰ ਸਰਕਾਰ ਨੇ ਬੇਮੌਸਮੀ ਬਾਰਿਸ਼ਾਂ ਦੇ ਕਾਰਨ ਇੱਕ ਕੱਟ ਲਾਤਾ ਝੋਨੇ ਦੇ 5 ਰੁਪਏ 31 ਪੈਸੇ ਤੋਂ ਲੈ ਕੇ 31 ਰੁਪਏ 87 ਪੈਸੇ ਤੱਕ ਕੱਟ ਲਾਤਾ ਕੇਂਦਰ ਸਰਕਾਰ ਨੇ। ਉਹਦੇ ਰੋਸ ਵਜੋਂ ਅਸੀਂ ਇਹ ਮੀਟਿੰਗਾਂ ਕੀਤੀਆਂ। ਮੀਟਿੰਗਾਂ ਕਰਕੇ ਹੀ ਉਹਨਾਂ ਨੂੰ ਪਹਿਲਾਂ ਇਹ ਸਲਾਹ ਦਿੱਤੀਆਂ ਵੀ ਇਹ ਕੱਟ ਨਹੀਂ ਲਾਉਣਾ ਚਾਹੀਦਾ। ਸਾਨੂੰ ਤਾਂ ਸਗੋਂ ਅਸੀਂ ਮੁਆਵਜ਼ੇ ਦੀ ਮੰਗ ਕਰ ਰਹੇ ਹਾਂ। ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ 'ਤੇ ਨੁਕਸਾਨ ਹੋ ਗਿਆ ਬਾਰਿਸ਼ਾਂ ਦੇ ਕਾਰਨ ਪੱਕੀ ਫਸਲ ਦਾ, ਅਤੇ ਉਹਦੇ 'ਤੇ ਮੁਆਵਜ਼ਾ ਦਿੱਤਾ ਜਾਵੇ, ਕਿਸਾਨਾਂ ਨੂੰ ਵੀ ਦਿੱਤਾ ਜਾਵੇ, ਅਤੇ ਉਹਦੇ ਵਿੱਚ ਮਜ਼ਦੂਰ ਦਾ ਵੀ ਨੁਕਸਾਨ ਹੋਇਆ। ਜਦੋਂ ਫਸਲ ਦਾ ਨੁਕਸਾਨ ਹੁੰਦਾ, ਖਰਾਬੀ ਖਰਾਬ ਹੋ ਜਾਂਦੀ ਹੈ ਫਸਲ, ਅਤੇ ਮਜ਼ਦੂਰ ਦਾ ਵੀ ਨੁਕਸਾਨ ਹੁੰਦਾ, ਅਤੇ ਉਹਨਾਂ ਨੂੰ ਵੀ ਉਹਦੀ ਬਣਦੀ ਮਜ਼ਦੂਰੀ ਦਿੱਤੀ ਜਾਵੇ। ਪਰ ਉਹ ਤਾਂ ਸਾਨੂੰ ਦੇਣਾ ਤਾਂ ਕੀ ਸੀ ਉਹਨਾਂ ਨੇ? ਉਹਨਾਂ ਨੇ ਗਲ ਘੁੱਟਣ ਦਾ ਯਤਨ ਹੋਰ ਕੀਤਾ, ਇਹ ਜਿਹੜੇ ਮੈਂ ਤੁਹਾਨੂੰ ਫਿਗਰ ਦੱਸੇ ਨੇ ਇਹਨਾਂ ਕੱਟ ਲਾਤਾ ਉਹਨਾਂ ਨੇ, ਪਰ ਉਹ ਨਹੀਂ ਹਿਲਜੁਲ ਜਦੋਂ ਹੋਈ ਕੇਂਦਰ ਸਰਕਾਰ ਵੱਲੋਂ। ਸਾਡਾ ਪੂਰਾ ਜ਼ੋਰ ਲਾਉਣ ਦੇ ਬਾਵਜੂਦ ਵੀ ਉਹਨਾਂ ਦੀਆਂ ਮੰਡੀਆਂ ਦੇ ਵਿੱਚ ਆਈਆਂ ਸਾਰੀਆਂ ਟੀਮਾਂ ਮੰਡੀਆਂ ਜਾ ਕੇ ਰਿਪੋਰਟ ਦਿੱਤੀ, ਰਿਪੋਰਟ ਦੇ ਆਧਾਰ ਤੇ ਉਹਨਾਂ ਨੇ ਕੱਟ ਲਾਤਾ। ਜਦੋਂ ਕੋਈ ਕੱਟ ਬਿਲਕੁਲ ਵੀ ਨਹੀਂ ਬਣਦਾ, ਬਿਲਕੁਲ ਵੀ ਨਹੀਂ ਬਣਦਾ ਕੱਟ ਲਾਉਣਾ ਕੇਂਦਰ ਸਰਕਾਰ ਦਾ। ਕੇਂਦਰ ਸਰਕਾਰ ਨੂੰ ਸਗੋਂ ਸ਼ਾਬਾਸ਼ ਦੇਣੀ ਚਾਹੀਦੀ ਕਿ ਕਿਸਾਨ ਦੇਸ਼ ਦਾ ਅੰਨ ਭੰਡਾਰ ਦੇ ਨਾਲ ਇਹਨਾਂ ਦੇ ਮਤਲਬ ਹੱਦੋਂ ਵੱਧ ਅੰਨ ਨਾਲ ਭੰਡਾਰ ਭਰਤੇ। ਉਹ ਵੀ ਉਦੋਂ ਵੀ ਦੇਸ਼ ਸੀ ਜਦੋਂ ਇਹਨਾਂ ਨੇ ਨਾਰਾ ਦਿੱਤਾ ਸੀ ਕਿ ਜੈ ਜਵਾਨ ਜੈ ਕਿਸਾਨ ਦਾ, ਜਦੋਂ ਭੁੱਖਾ ਮਰਦਾ ਸੀ ਦੇਸ਼, ਤੇ ਅੱਜ ਉਹ ਕਿਸਾਨ ਨੇ ਜੇ ਪੈਦਾ ਵਾਧੂ ਕਰਤਾ ਤਾਂ ਹੁਣ ਉਹਦਾ ਗਲ ਘੁੱਟਣ ਲੱਗ ਗਏ। ਇਹ ਕੇਂਦਰ ਸਰਕਾਰ ਦੀਆਂ ਨਾਕਾਮੀਆਂ ਸੀ, ਉਹਨਾਂ ਨੇ ਨਹੀਂ ਕੀਤਾ। ਅਸੀਂ ਫਿਰ ਅੱਜ ਐਸ ਕੇ ਐਮ ਦੀ ਮੀਟਿੰਗ ਕਰਕੇ 18 ਜਗ੍ਹਾ ਤੇ ਪੰਜਾਬ ਦੇ ਅੰਦਰ 18 ਜਗ੍ਹਾ ਤੇ ਇਹ ਰੇਲਾਂ ਜਿਹੜੀਆਂ ਨੇ ਰੋਕੀਆਂ ਗਈਆਂ, 18 ਜਗ੍ਹਾ ਤੇ ਪ੍ਰਦਰਸ਼ਨ ਹੋ ਰਹੇ ਨੇ, ਤੇ ਉਹਦੇ ਤਹਿਤ ਅੱਜ ਰਾਜਪੁਰੇ ਦੇ ਵਿੱਚ ਵੀ ਜਿਹੜੀਆਂ 32 ਜਥੇਬੰਦੀਆਂ ਨੇ ਐਸ ਕੇ ਐਮ ਦੀਆਂ, ਉਹਨਾਂ ਵਿੱਚੋਂ ਪਟਿਆਲੇ ਵਿੱਚ 8 ਜਥੇਬੰਦੀਆਂ ਨੇ, 8 ਜਥੇਬੰਦੀਆਂ ਵੱਲੋਂ ਅੱਜ ਰਾਜਪੁਰੇ ਦੇ ਵਿੱਚੋਂ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਇਹ ਪੱਕਾ ਮੋਰਚਾ ਜਾਂ ਸਿਰਫ ਇੱਕ ਦਿਨ ਦਾ ਪ੍ਰੋਗਰਾਮ ਸੀ? ਨਹੀਂ ਜੀ, ਇੱਕੋ ਦਿਨ ਦਾ 4 ਘੰਟੇ ਦਾ ਪ੍ਰੋਗਰਾਮ ਹੈ, 12 ਤੋਂ 4 ਵਜੇ ਤੱਕ ਕਰਾਂਗੇ। ਇਸ ਤੋਂ ਬਾਅਦ ਅਗਲਾ ਪ੍ਰੋਗਰਾਮ ਜਿਹੜਾ, ਮੈਂ ਤੁਹਾਡੇ ਧਿਆਨ 'ਚ ਇੱਕ ਹੋਰ ਗੱਲ ਲਿਆ ਦੇਣੀ ਚਾਹੁੰਦਾ ਕਿ ਅੱਜ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕਰਤਾ। ਅਸੀਂ ਪੰਜਾਬ ਸਰਕਾਰ ਨੂੰ ਉਸ ਦਿਨ ਦਾ ਕਹਿ ਰਹੇ ਹਾਂ ਕਿ ਤੁਸੀਂ ਐਲਾਨ ਕਰਤਾ। ਐਲਾਨ ਇਕੱਲੇ ਨਾਲ ਕੋਈ ਗੱਲ ਨਹੀਂ ਬਣਦੀ, ਨਾ ਲੋਕਾਂ ਦਾ ਵਿਸ਼ਵਾਸ ਵੱਜਦਾ। ਜਿੰਨਾ ਚਿਰ ਸਰਕਾਰ ਨੋਟੀਫਿਕੇਸ਼ਨ ਨਹੀਂ ਕਰਦੀ ਕਿ ਅਸੀਂ ਇਹਦੀ ਭਰਪਾਈ ਕਰਾਂਗੇ, ਉਹਨਾਂ ਚਿਰ ਸਾਨੂੰ ਵਿਸ਼ਵਾਸ ਨਹੀਂ ਆਉਂਦਾ। ਅੱਜ ਜਦੋਂ ਨੋਟੀਫਿਕੇਸ਼ਨ ਹੋਇਆ, ਇਸ ਅੱਜ ਦੇ ਪ੍ਰੋਗਰਾਮ ਨੂੰ ਤਾੜ ਪਿੰਡੋ ਕਰਨ ਵਾਸਤੇ ਸਾਰੇ ਪਾਸੇ ਮੈਸੇਜ ਲਾਏ ਗਏ। ਸਾਡੇ ਕੋਲ ਵੀ ਫੋਨ ਆਇਆ ਕਿ ਪ੍ਰੋਗਰਾਮ ਕੈਂਸਲ ਹੋ ਗਿਆ ਜੀ, ਮੰਗਾਂ ਮਿਲਣੀਆਂ ਗਈਆਂ ਬਹੁਤ ਵੱਡੇ ਪੱਧਰ ਤੇ, ਥਾਂ ਥਾਂ ਤੋਂ ਸਾਨੂੰ ਦੁਬਾਰੇ ਮੈਸੇਜ ਪਾਉਣਾ ਪਿਆ, ਦੁਬਾਰੇ ਬੰਦਿਆਂ ਨੂੰ ਤਿਆਰ ਕਰਨਾ ਪਿਆ। ਵੀ ਕੋਈ ਗੱਲ ਨਹੀਂ, ਇਹ ਪ੍ਰਦਰਸ਼ਨ ਸਾਡਾ ਜੇ ਚੱਲ ਰਿਹਾ ਨਾ, ਜੇ ਪੰਜਾਬ ਸਰਕਾਰ ਨੇ ਕੀਤਾ ਤੁਹਾਡੇ ਦਬਾਅ ਦੇ ਕਾਰਨ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ, ਅਸੀਂ ਚਾਹੁੰਦੇ ਹਾਂ ਕਿ ਇਹ ਭਰਪਾਈ ਕੇਂਦਰ ਸਰਕਾਰ ਕਰੇ, ਪੰਜਾਬ ਤੇ ਭਾਰ ਨਾ ਪਵੇ। ਜੇ ਪੰਜਾਬ ਦਾ ਅੱਗੇ ਕਰਜ਼ਾਈ ਬਹੁਤ ਜ਼ਿਆਦਾ ਹੋਇਆ ਪਿਆ, ਇਹ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਕੇਂਦਰ ਸਰਕਾਰ ਭਰਪਾਈ ਕਰੇ, ਪ੍ਰਦਰਸ਼ਨ ਸਾਡਾ ਉਸੇ ਤਰ੍ਹਾਂ ਹੀ ਹੋਊਗਾ। ਜੀ, ਇਸ ਦੇ ਵਿੱਚ ਐਸ ਕੇ ਐਮ ਨੇ ਕਾਲ ਦਿੱਤੀ ਸੀ, ਜਿਹੜੀ ਜਥੇਬੰਦੀਆਂ ਸ਼ਾਮਲ ਸੀ ਐਸ ਕੇ ਐਮ ਦੇ ਵਿੱਚ, ਉਹੀ ਜਥੇਬੰਦੀਆਂ ਪ੍ਰੋਟੈਸਟ ਕਰ ਰਹੀਆਂ ਨੇ। ਜਿਹੜੀਆਂ ਐਸ ਕੇ ਐਮ ਦੇ ਵਿੱਚ ਸ਼ਾਮਲ ਨਹੀਂ ਹੈਗੀਆਂ ਉਹਨਾਂ ਨੇ ਤਾਂ ਪਾਰਟਿਸਿਪੇਟ ਨਹੀਂ ਕੀਤਾ ਹੈਗਾ ਵਿੱਚ ਇਹਦੇ? ਨਾ, ਬਿਲਕੁਲ ਉਹਨਾਂ ਨੇ ਨਹੀਂ ਕੀਤਾ। ਕੀ ਕਿਸਾਨ ਆਗੂ ਹੁਣ ਅੱਡੋ ਅੱਡ ਹੋ ਗਏ? ਕਿਸਾਨ ਆਗੂ ਆਪਣੇ ਆਪਣੇ ਜਿਹੜੇ ਗਰੁੱਪ ਨੇ, ਆਪਣੇ ਆਪਣੇ ਜਥੇਬੰਦੀਆਂ ਨੇ ਉਹਨੂੰ ਰਨ ਕਰ ਰਹੇ ਨੇ। ਤੁਹਾਡੇ ਵੱਲੋਂ ਉਪਰਾਲੇ ਵੀ ਕੀਤੇ ਗਏ ਸੀ ਕਿ ਜਿਹੜੇ ਤਮਾਮ ਕਿਸਾਨ ਆਗੂ ਜਿਹੜੇ ਐਸ ਕੇ ਐਮ ਦੇ ਵਿੱਚ ਇਕੱਠੇ ਸੀ 3 ਖੇਤੀ ਕਾਨੂੰਨਾਂ ਦੇ ਅੰਦੋਲਨ ਦੌਰਾਨ, ਉਸ ਉਹਨਾਂ ਸਾਰਿਆਂ ਨੂੰ ਇਕੱਠੇ ਕੀਤਾ ਜਾ ਸਕੇ, ਕੀ ਲੱਗਦਾ ਇਕੱਠੇ ਹੋਣਗੇ ਜਾਂ ਫਿਰ ਨਹੀਂ? ਹੁਣ ਤਾਂ ਆਪੋ ਆਪਣੀ ਜਥੇਬੰਦੀ ਇਹ ਚਲਾਉਣਗੇ। ਨਹੀਂ, ਤੁਸੀਂ ਇਹ ਸਵਾਲ ਕਰਤਾ, ਤੁਹਾਡਾ ਸਵਾਲ ਜਿਹੜਾ ਬਹੁਤ ਵਧੀਆ ਇੰਪੋਰਟੈਂਟ ਸਵਾਲ ਹੈ। ਜਿੰਨਾ ਚਿਰ ਇਕੱਠੇ ਹੁੰਦੇ ਨੇ ਗੱਲ ਨਹੀਂ ਬਣਦੀ। ਆਪਾਂ ਇਹਦੇ ਉੱਤੇ, ਮੈਂ ਤੁਹਾਨੂੰ ਇੱਕ ਦਿਨ ਅੱਗੇ ਵੀ ਕਰ ਰਿਹਾ, ਆਪਾਂ ਇੱਥੇ ਡਿਸਕਸ ਕਰਾਂਗੇ ਚੰਗਾ ਖੁੱਲ੍ਹਾ ਸਮਾਂ ਦੇ ਕੇ। ਲੇਕਿਨ ਤੁਸੀਂ ਸਵਾਲ ਕੀਤਾ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਦੋਂ ਪਹਿਲਾਂ ਇਹ ਅੰਦੋਲਨ ਸ਼ੁਰੂ ਹੋਇਆ, ਇਹ ਕਾਨੂੰਨ ਆਏ ਨੇ, ਉਦੋਂ ਵੀ ਸਭ ਤੋਂ ਪਹਿਲਾਂ ਅਸੀਂ 4 ਅਗਸਤ ਨੂੰ ਆਪਣੇ ਏਰੀਏ ਦੇ ਵਿੱਚੋਂ ਚੱਲੇ ਸੀ ਆਪਣੇ ਸਾਥੀਆਂ ਨੂੰ ਨਾਲ ਲੈ ਕੇ, ਵੀ ਇਕੱਠੇ ਹੋ ਕੇ ਲੜਾਈ ਲੜੀ ਜਾ ਸਕਦੀ, ਨਾ ਕਿ ਅਲੱਗ ਅਲੱਗ ਨਹੀਂ। ਉਦੋਂ ਵੀ ਨਹੀਂ ਸੀ ਹੁੰਦੇ, ਉਦੋਂ ਵੀ ਕਈ ਆਗੂ ਅੜਦੇ ਸੀ, ਜਿੰਨਾ ਕੋਈ ਪੁਰਾਣੀਆਂ ਜਥੇਬੰਦੀਆਂ ਵੱਡੀਆਂ, ਅਸੀਂ ਤਾਂ ਬਣਾਈ ਹੋਈ 18 ਚ ਆ ਕੇ ਸੀ, ਤੇ ਉਦੋਂ ਇਹ ਅੜਦੇ ਹਨ ਵੀ ਨਹੀਂ ਇਕੱਲੇ ਇਕੱਲੇ ਲੜੋ ਜੀ। ਅਸੀਂ ਬੜੇ ਆਪਣੇ ਵੱਲੋਂ ਸੁਝਾਅ ਦਿੱਤੇ, ਦਲੀਲਾਂ ਦਿੱਤੀਆਂ ਵੀ ਇਕੱਲਿਆਂ ਇਕੱਲਿਆਂ ਲੜਾਈ ਨਹੀਂ ਲੜੀ ਜਾ ਸਕਦੀ। ਤਾਕਤਵਰ ਪ੍ਰਧਾਨ ਮੰਤਰੀ ਹੈ ਦੇਸ਼ ਦਾ, ਉਹਨੂੰ ਹਰਾਉਣਾ, ਉਹਨੂੰ ਮਨਾਉਣਾ ਬੜਾ ਮੁਸ਼ਕਲ ਹੈ। ਜੇ ਇਕਮੁੱਠ ਹੋਵਾਂਗੇ ਤੇ ਫਿਰ ਆਪਾਂ ਆਪਣੀ ਤਾਕਤ ਬਣ ਜਾਊਗੀ, ਫਿਰ ਆਪਾਂ ਉਹਨੂੰ ਦੇਖ ਸਕਦੇ ਹਾਂ, ਹਨਾ, ਢਾ ਸਕਦੇ ਹਾਂ, ਵਰਨਾ ਮੁਸ਼ਕਲ ਹੈ। ਚਲੋ, ਪ੍ਰਮਾਤਮਾ ਨੇ ਕਿਰਪਾ ਕੀਤੀ, ਕੁਦਰਤ ਦਾ ਇਹ ਕ੍ਰਿਸਮਾ ਹੀ ਸੀ, ਕੋਈ ਸਾਰੇ ਇਕੱਠੇ ਹੌਲੀ ਹੌਲੀ ਹੋ ਗਏ, ਹੁਣ ਉਸ ਤੋਂ ਬਾਅਦ ਆਣ ਕੇ ਫਿਰ ਖਿੰਡ ਗਏ। ਮੇਰੀ ਥੋੜੇ ਦਿਨ ਪਹਿਲਾਂ ਗੱਲ ਡੱਲੇਵਾਲ ਸਾਹਿਬ ਨਾਲ ਵੀ ਹੋਈ ਹੈ। ਅਸੀਂ ਮੀਟਿੰਗ ਦੇ ਵਿੱਚ ਲੁਧਿਆਣਾ, ਸਾਡੀ ਮੀਟਿੰਗ ਸੀ, ਉਹਦੀ 6 ਮੈਂਬਰੀ ਇੱਕ ਕਮੇਟੀ ਬਣਾਈ ਹੈ, ਉਸ ਕਮੇਟੀ ਵਿੱਚ ਮੈਂ ਵੀ ਹੈਗਾ, ਵੀ ਇਹਨਾਂ ਨੂੰ ਸਾਰਿਆਂ ਨੂੰ ਦੁਬਾਰੇ ਗੱਲ ਕਰਕੇ
ਇਹਨਾਂ ਨੂੰ ਇੱਕ ਪਲੇਟਫਾਰਮ ਤੇ ਫਿਰ ਲਿਆਂਦਾ ਜਾਵੇ ਵੀ ਆਪਣੇ ਜ਼ਿਲ੍ਹੇ ਸ਼ਿਕਵੇ ਮਾੜੀਆਂ ਮੋਟੀਆਂ ਗੱਲਾਂ ਨੇ ਜਿਹੜੀਆਂ ਇੱਕ ਦੂਜੇ ਦੇ ਪ੍ਰਤੀ ਉਹਨਾਂ ਨੂੰ ਬਾਹਰ ਕੱਢ ਕੇ ਉਹਨਾਂ ਨੂੰ ਦੂਰ ਰੱਖ ਕੇ ਕਿਸਾਨ ਤੇ ਮਜ਼ਦੂਰ ਦੇ ਹਿੱਤਾਂ ਨੂੰ ਮੁੱਕ ਰੱਖ ਕੇ ਪੰਜਾਬ ਦੇ ਹਿੱਤਾਂ ਨੂੰ ਮੁੱਕ ਰੱਖ ਕੇ ਆਪਾਂ ਸਾਰੇ ਇੱਕ ਮੰਚ ਤੇ ਇਕੱਠੇ ਹੋਈਏ ਲੜਾਈ ਤਾਂ ਹੀ ਸਰਕਾਰਾਂ ਨਾਲ ਲੜੀ ਜਾ ਸਕਦੀ ਜਿਹੜੀਆਂ ਮੰਗਾਂ ਸੀ ਕਿਸਾਨੀ ਦੀਆਂ ਉਹ ਤਾਂ ਜਿਉਂ ਦੀ ਤਿਉਂ ਨੇ ਭਾਵੇਂ MSP ਦੀ ਮੰਗ ਹੋਊਗੀ ਲਖੀਮਪੁਰ ਘਟਨਾ ਹੋਊਗੀ ਤਮਾਮ ਹੋਰ ਮੰਗਾਂ ਹੋਊਗੀਆਂ ਬਸ ਕੇਵਲ ਉਹਦੇ ਵਿੱਚ ਉਹਨਾਂ ਨੇ ਕਾਨੂੰਨ ਜਿਹੜੇ ਸੀਗੇ ਕਾਨੂੰਨ ਵਾਪਸ ਲੈ ਲਏ ਕਾਨੂੰਨ ਜਿਹੜੇ ਇਹ ਵੀ ਇੱਕ ਇਤਿਹਾਸ ਬਣਿਆ ਪੰਨੂ ਸਾਹਿਬ ਇੱਕ ਇਤਿਹਾਸ ਬਣ ਗਿਆ ਕਿ ਅੱਜ ਤੱਕ ਮੇਰੇ ਖਿਆਲ ਦੇ ਮੁਤਾਬਕ ਬੜੇ ਅੰਦੋਲਨ ਹੋਏ ਨੇ ਉਹਨਾਂ ਅੰਦੋਲਨਾਂ ਦੇ ਅੰਦਰ ਜਦੋਂ ਵੀ ਕੋਈ ਕਾਨੂੰਨ ਬਣ ਜਾਂਦਾ ਕਾਨੂੰਨ ਜਿਹੜੇ ਰਸਤੇ ਬਣਿਆ ਉਸੇ ਰਸਤੇ ਵਾਪਸ ਨਹੀਂ ਕਦੀ ਅੱਜ ਤੱਕ ਹੋਇਆ ਅਮੈਂਡਮੈਂਟਾਂ ਹੁੰਦੀਆਂ ਨੇ ਥੋੜਾ ਬੜਾ ਇੱਧਰ ਹੋ ਗਿਆ ਥੋੜਾ ਬੜਾ ਇੱਧਰ ਕਰਕੇ ਐਡਜਸਟਮੈਂਟਾਂ ਕਰਦੀਆਂ ਨੇ ਸਰਕਾਰਾਂ ਪਰ ਇਹ ਕਾਨੂੰਨ ਉਸੇ ਤਰ੍ਹਾਂ ਹੀ ਵਾਪਸ ਹੋ ਗਏ ਜਿਵੇਂ ਬਣੇ ਸੀਗੇ ਉਹ ਵੱਡਾ ਅੰਦੋਲਨ ਹੋਣ ਕਰਕੇ ਲੇਕਿਨ ਉਸ ਤੋਂ ਬਾਅਦ ਜਿਹੜੀਆਂ ਮੰਗਾਂ ਸੀ ਬਕਾਇਆ ਉਹ ਸਾਰੀਆਂ ਜਿਵੇਂ ਤੁਸੀਂ ਜ਼ਿਕਰ ਕੀਤਾ ਖੀਰੀ ਵਾਲੀ ਕਾਂਡ ਦਾ MSP ਦਾ ਹੋਰ ਮੰਗਾਂ ਸਨ ਸੀਗਾ ਹੁਣ ਜਾ ਕੇ ਤੇਜ਼ ਲਾਗੂ ਕਰ ਰਹੇ ਨੇ ਬਿਜਲੀ ਵਾਲਾ ਬਿੱਲ ਇਸ ਤਰ੍ਹਾਂ ਕਰਕੇ ਤਮਾਮ ਮੰਗਾਂ ਜਿਹੜੀਆਂ ਸੀ ਉਹਨਾਂ ਨੇ ਰਿਟਨ ਚ ਦਿੱਤਾ ਵੀ ਤੁਹਾਡੀਆਂ ਮੰਗਾਂ ਗੌਰ ਕਰਕੇ ਇਹ ਪੂਰੀਆਂ ਕੀਤੀਆਂ ਜਾਣਗੀਆਂ ਲੇਕਿਨ ਸਾਰੀਆਂ ਤੋਂ ਹੀ ਸਰਕਾਰ ਪਿੱਛੇ ਹਟ ਗਈ ਜਦੋਂ ਕਿ ਸਰਕਾਰਾਂ ਨੂੰ ਇਹ ਜਿਹੜੇ ਮਸਲੇ ਨੇ ਉਹ ਤੁਰੰਤ ਹੱਲ ਕਰਨੇ ਚਾਹੀਦੇ ਨੇ ਕਿ ਅੰਦੋਲਨ ਫਿਰ ਨਾ ਉੱਠੇ ਲੋਕਾਂ ਦੇ ਨਾਲ ਧੋਖਾਧੜੀ ਨਾ ਹੋਵੇ ਇਹ ਧੋਖਾਧੜੀ ਮੈਂ ਕਹੂੰਗਾ ਇਹਨੂੰ ਰਿਟਨ ਦੇ ਕੇ ਸਰਕਾਰ ਪਿੱਛੇ ਹਟੀ ਧੋਖਾਧੜੀ ਕੀਤਾ ਇਹਦੇ ਉੱਤੇ ਚਰਚਾ ਕਰਨ ਵਾਸਤੇ ਔਰ ਇਹਨਾਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਸਾਡਾ ਇਕੱਠਿਆ ਹੋਣਾ ਵੀ ਬੜਾ ਜ਼ਰੂਰੀ ਹੈ ਜ਼ਰੂਰੀ ਹੈ ਜੀ ਖਾਸ ਕਰਕੇ ਹੋਰ ਕਿਸ ਤਰ੍ਹਾਂ ਦੇ ਹੁਣ ਕਿਸਾਨ ਜਥੇਬੰਦੀਆਂ ਵੱਲੋਂ ਉਪਰਾਲੇ ਨੇ ਕਿਸਾਨੀ ਨੂੰ ਬਚਾਉਣ ਦੇ ਲਈ ਕਿਉਂਕਿ ਲਗਾਤਾਰ ਕਿਸਾਨੀ ਦਾ ਜਿਹੜਾ ਨਿਘਾਰ ਹੈ ਸੰਕਟ ਹੈ ਲਗਾਤਾਰ ਉਹ ਕਿਸਾਨੀ ਨਿਘਾਰ ਦੇ ਵਿੱਚ ਜਾਏਗਾ ਇਹ ਪੰਗੂ ਸਾਹਿਬ ਸਭ ਤੋਂ ਪਹਿਲਾਂ ਜੋ ਸਾਡਾ ਵਿਚਾਰ ਹੈ ਮੇਰਾ ਆਪਣਾ ਨਿੱਜੀ ਵਿਚਾਰ ਹੈ ਜਿਹੜਾ ਉਹ ਤਾਂ ਇਹੀ ਹੈ ਕਿ ਪਹਿਲਾਂ ਸਾਰੇ ਕਿਸਾਨ ਜਥੇਬੰਦੀਆਂ ਨੂੰ ਇੱਕ ਮੰਚ ਤੇ ਲਿਆਂਦਾ ਜਾਵੇ ਔਰ ਮੈਂ ਇੱਕ ਹੋਰ ਤੁਹਾਡੇ ਚੈਨਲ ਦੇ ਰਾਹੀਂ ਗੱਲ ਕਰ ਦੇਣੀ ਚਾਹੁੰਦਾ ਜਿਸ ਕਰਕੇ ਸ਼ੁਰੂ ਚ ਸਾਡੀ ਲੜਾਈ ਸ਼ੁਰੂ ਹੁੰਦੀ ਹੈ ਆਪਸੀ ਇੱਥੇ ਪੰਜਾਬ ਚ ਆ ਕੇ ਡੱਲੇਵਾਲ ਸਾਹਿਬ ਨੇ ਕੋਈ ਬਿਆਨ ਦਿੱਤਾ ਰਾਜੇਵਾਲ ਸਾਹਿਬ ਨੂੰ ਉਹਨੂੰ RSS ਦਾ ਕਹਿਤਾ ਉਹਨਾਂ ਨੇ ਮੋੜਵੇਂ ਉੱਤਰ ਦੇ ਵਿੱਚ ਇਹ ਕਹਿਤਾ ਕਿ ਇਹਨਾਂ ਕੋਲ ਫੰਡ ਆਏ ਨਾ ਮੈਂ ਇਹ ਗੱਲ ਕਈ ਵਾਰ ਕਹਿ ਵੀ ਚੁੱਕਿਆ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਦੁਬਾਰਾ ਫੇਰ ਕਹਿਣੀ ਚਾਹੁੰਦਾ ਕਿ ਜਿਹੜਾ ਲੋਕਾਂ ਦੇ ਮਨਾਂ ਵਿੱਚ ਸ਼ੱਕ ਵੀ ਹੈਗਾ ਉਹ ਸ਼ਿਕਵੇ ਨੂੰ ਦੂਰ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਤੇ ਗੁਰਦੁਆਰਾ ਮੰਦਿਰ ਮਸਜਿਦ ਜਿੱਥੇ ਮਰਜ਼ੀ ਬਹਿ ਜਾਣ ਜਿਹੜੀਆਂ ਜਥੇਬੰਦੀਆਂ ਇਹਦੇ ਵਿੱਚ ਮੌਜੂਦ ਸਨ ਉੱਥੇ ਬਹਿ ਕੇ ਅਸੀਂ ਇਹ ਗੱਲ ਕਰੀਏ ਵੀ ਅਸੀਂ ਕੁਛ ਲਿਆ ਹੈ ਜਾਂ ਨਹੀਂ ਲਿਆ ਜੇ ਲਿਆ ਹੈ ਤੇ ਉਹ ਲੋਕਾਂ ਨੂੰ ਦੱਸਿਆ ਜਾਵੇ ਵੀ ਆਹ ਪੈਸੇ ਅਸੀਂ ਲੈਣੇ ਆ ਸਾਡੇ ਕੋਲ ਨੇ ਬੂਟਾ ਸਿੰਘ ਸ਼ਾਦੀ ਪਰ ਇੱਕ ਉਹ ਜਥੇਬੰਦੀ ਦਾ ਆਗੂ ਹੋਊਗਾ ਜਿਹੜਾ ਸਭ ਤੋਂ ਪਹਿਲਾਂ ਇਹ ਗੱਲ ਕਹੂਗਾ ਜਾ ਕੇ ਜਿਹਦੇ ਮਰਜ਼ੀ ਧਾਰਮਿਕ ਸਥਾਨ ਤੇ ਲੈ ਜਾਣਾ ਕਿ ਮੈਂ 5 ਨਵੇਂ ਪੈਸੇ ਵੀ ਨਹੀਂ ਲਏ ਉੱਥੇ 5 ਨਵੇਂ ਪੈਸੇ ਨਹੀਂ ਲਏ ਅਗਰ ਜੇ ਕੋਈ ਲਿਆ ਉੱਥੋਂ ਸਮਾਨ ਤੇ ਆਪਣੇ ਸਾਥੀਆਂ ਨੂੰ ਕਿਸੇ ਨੇ ਟਰਾਲੀ ਤੇ ਤਰਪਾਲ ਪਾਈ ਹੈ ਕਿਸੇ ਨੂੰ ਹੋਰ ਚਾਹੀਦਾ ਜਾਂ ਸਮਾਨ ਵੰਡਿਆ ਲੇਕਿਨ ਹੋਰ ਕੁਝ 5 ਰੁਪਏ ਵੀ ਲੈ ਮੈਂ ਜਿਵੇਂ ਕਹਿੰਦਾ ਉਸ ਤਰ੍ਹਾਂ ਇਹ ਵੀ ਅੱਗੇ ਆ ਕੇ ਕਹਿਣ ਸਾਰੇ ਔਰ ਲੋਕਾਂ ਦੇ ਮਨਾਂ ਵਿੱਚੋਂ ਗੱਲ ਨਿਕਲ ਜਾਵੇ ਜਿਹੜਾ ਮਨਾਂ 'ਚ ਗੱਲ ਲੋਕਾਂ ਦੇ ਬਣੀ ਜੀ ਸ਼ਾਦੀਪੁਰ ਸਾਹਿਬ ਜਿਹੜਾ ਅੰਦੋਲਨ ਦਿੱਲੀ ਚੱਲਿਆ ਸੀ ਕਿਸਾਨ ਅੰਦੋਲਨ ਸਮਾਪਤੀ ਤੋਂ ਬਾਅਦ ਕੀ ਫੰਡਾਂ ਦਾ ਰੌਲਾ ਹੈਗਾ ਵੇਖੋ ਆਮ ਚਰਚਾ ਸੁਣ ਰਹੇ ਹਾਂ ਆਮ ਚੱਲਦੀ ਹੈ ਚਰਚਾ ਦੇ ਉੱਤੇ ਵੀ ਫੰਡ ਨੇ ਇਹਨਾਂ ਕੋਲੇ ਆਮ ਲੋਕ ਗੱਲ ਵੀ ਕਰ ਦਿੰਦੇ ਨੇ ਕਿ ਬਹੁਤ ਵੱਡੇ ਫੰਡ ਦੇ ਜੀ ਸਾਡੇ ਦੇ ਵੀ ਇਲਜ਼ਾਮ ਲੱਗਦੇ ਆ ਵੀ ਇਹਨਾਂ ਨੇ 20 ਕਰੋੜ ਲੈ ਦਾ ਜੀ 30 ਕਰੋੜ ਲੈ ਦਾ ਇਹ ਵੀ ਲੋਕ ਗੱਲਾਂ ਕਰ ਦਿੰਦੇ ਨੇ ਠੀਕ ਹੈ ਚਾਹੇ ਕੰਡੀ ਉਹਲੇ ਕਰਤਾ ਚਾਹੇ ਕਿਸੇ ਨੇ ਮੂੰਹ ਤੇ ਚੱਲ ਨਹੀਂ ਕਹਿੰਦਾ ਸਾਈਡ ਤੇ ਇਹ ਕਰ ਦਿੰਦੇ ਆ ਪਰ ਮੈਂ ਤਾਂ ਹੀ ਤੁਹਾਡੇ ਚੈਨਲ ਦੇ ਸਾਹਮਣੇ ਗੱਲ ਕਲੀਅਰ ਕਰਨੀ ਚਾਹੁੰਦਾ ਕਿ ਸਾਨੂੰ ਜਿੱਥੇ ਮਰਜ਼ੀ ਲੈ ਜਾਓ ਜਿਹੜੇ ਗੁਰਦੁਆਰੇ ਮੰਦਿਰ ਮਸਜਿਦ ਜਿੱਥੇ ਮਰਜ਼ੀ ਖੜਾ ਕੇ ਕਹਿ ਦਿਓ ਕਿ ਬੂਟਾ ਸਿੰਘ ਸ਼ਾਦੀਪੁਰ ਉੱਥੇ ਬੋਲ ਕੇ ਕਹੂਗਾ ਵੀ ਅਸੀਂ ਨਹੀਂ ਲਿਆ ਉੱਥੋਂ ਕੋਈ ਵੀ ਪੈਸਾ ਬਿਲਕੁਲ ਨਹੀਂ ਲਿਆ ਔਰ ਇਸੇ ਤਰ੍ਹਾਂ ਮੈਂ ਬਾਕੀ ਬੱਤੀਆਂ ਨੂੰ ਕਹਿਣਾ ਬੱਤੀ ਲਿਆ ਕੇ ਕਹਿ ਚਾਹੇ ਹਰਿਮੰਦਰ ਸਾਹਿਬ ਚਲੇ ਜਾਣ ਦੁਖਨਿਵਾਰ ਆ ਜਾਣ ਹੋਰ ਕਿਤੇ ਬਹਿ ਜਾਣ ਜਿੱਥੇ ਮਰਜ਼ੀ ਬਹਿ ਜਾਣ ਗੁਰੂ ਗ੍ਰੰਥ ਸਾਹਿਬ ਇੱਕੋ ਹੀ ਆ ਜਿਹੜਾ ਵੀ ਕੋਈ ਆਪਣੇ ਧਰਮ ਨੂੰ ਮੰਨਦਾ ਜਿਹੜਾ ਵੀ ਕਿਸੇ ਧਰਮ ਦੇ ਵਿੱਚ ਹੈਗਾ ਉਹ ਪੱਕਾ ਹੈ ਪਰਪੱਕ ਹੈ ਪਰਪੱਕ ਹੋਣਾ ਜ਼ਰੂਰੀ ਹੈ ਉੱਥੇ ਮੈਂ ਗੱਲ ਕਰਨੀ ਚਾਹੀਦੀ ਇੱਕ ਗੱਲ ਹੋਰ ਦੱਸੋ ਚੱਲਦੇ ਅੰਦੋਲਨ ਦੇ ਦੌਰਾਨ ਵੱਡੇ ਕਿਸਾਨ ਨੇਤਾ ਨੇ ਸਟੇਜ ਤੋਂ ਆਹ ਗੱਲ ਕਹੀ ਸੀ ਕਿ ਜਿਹੜੇ NRI ਵਿੰਗ ਨੇ ਤੁਸੀਂ ਪੈਸੇ ਨਾ ਭੇਜੋ ਜਿਹੜੀ ਚੀਜ਼ ਦੀ ਲੋੜ ਹੈ ਉਹ ਚੀਜ਼ ਇੱਥੇ ਭੇਜੋ ਕਹਿੰਦੇ ਨੇ ਕਿ ਉਸ ਵੱਡੇ ਕਿਸਾਨ ਆਗੂ ਦੇ ਉਸ ਬਿਆਨ ਤੋਂ ਬਾਅਦ ਕਾਫੀ ਕਿਸਾਨ ਖਫਾ ਹੋ ਗਏ ਸੀ ਸੱਚ ਸੀ ਇਹ ਗੱਲ ਨਹੀਂ ਇਹ ਮੇਰੇ ਨੋਟਿਸ 'ਚ ਨਹੀਂ ਹੈਗੀ ਇਹ ਗੱਲ ਆਮ ਸੁਣੀ ਜ਼ਰੂਰ ਜਿਹੜੇ ਤੁਸੀਂ ਗੱਲ ਕਹੀ ਹੈ ਲੇਕਿਨ ਮੇਰੇ ਨੋਟਿਸ 'ਚ ਨਹੀਂ ਕਿਸੇ ਨੇ ਕਹਿਤਾ ਕੋਈ ਖਫਾ ਹੋ ਗਿਆ ਉਹ ਅਲੱਗ ਗੱਲ ਹੈ ਮੈਂ ਸਾਰੀਆਂ ਗੱਲਾਂ ਛੱਡ ਦਿਓ ਹਾਥੀ ਦੀ ਪੈਰ 'ਚ ਸਭ ਕੁਝ ਆ ਜਾਂਦਾ ਹੈਨਾ ਜੇ ਆਪਾਂ ਸਾਰੇ ਬੰਦੇ ਇਕੱਠੇ ਹੋ ਕੇ ਬਹਿ ਕੇ ਇਹ ਗੱਲ ਕਰਕੇ ਲੋਕਾਂ ਦੇ ਸਾਹਮਣੇ ਸ਼ੀਸ਼ਾ ਪੇਸ਼ ਕਰ ਦਈਏ ਵੀ ਇਹਨਾਂ ਸਾਡੇ ਕੋਲ ਪਿਆ 1 ਕਰੋੜ ਪਿਆ 2 ਕਰੋੜ ਪਿਆ 50 ਲੱਖ ਪਿਆ ਜੋ ਵੀ ਪਿਆ ਵੀ ਇੰਨਾ ਉਸ ਤੋਂ ਬਾਅਦ ਆ ਕੇ ਖੀਰੀ ਦੇ ਆ ਜੀ ਇੰਨਾ ਲੱਗ ਗਿਆ ਬਾਕੀ ਆ ਪਿਆ ਸਾਡੇ ਕੋਲ ਸਾਈਡ ਦੇ ਉੱਤੇ ਜਿਸ ਵੀ ਜਥੇਬੰਦੀ ਦੇ ਕੋਲੇ ਪਿਆ ਵੀ ਆ ਸਾਡੇ ਕੋਲ ਪਿਆ ਹੈ ਇਹ ਐਸ ਜਗ੍ਹਾ ਤੇ ਲੈ ਜੂਗਾ
ਮੈਂ ਉਦੋਂ ਵੀ ਇੱਕ ਕਿਹਾ ਸੀਗਾ ਅਸੀਂ ਉੱਥੇ 26 ਜਨਵਰੀ ਤੋਂ ਬਾਅਦ ਕੋਈ ਪ੍ਰੋਗਰਾਮ ਸੀਗਾ ਸਟੇਜ ਦੇ ਉੱਤੇ ਉਹਨਾਂ ਨੂੰ ਬੁਲਾਉਣ ਦਾ ਪ੍ਰੋਗਰਾਮ ਬਣਿਆ ਸੀ ਕਿ ਜਿਹੜੇ ਸ਼ਹੀਦ ਹੋ ਗਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਬੁਲਾ ਕੇ ਉਰੇ ਸਨਮਾਨ ਕਿਸੇ ਢੰਗ ਨਾਲ ਕੀਤਾ ਜਾਵੇ ਮੇਰਾ ਤੇ ਸੁਝਾਅ ਸੀ ਵੀ ਜ਼ਿਆਦਾ ਨਹੀਂ ਲੱਖ ਲੱਖ ਜਾਂ 50,000 ਰੁਪਇਆ ਦੇ ਕੇ ਇਹਨਾਂ ਨੂੰ ਸਨਮਾਨਿਤ ਕੀਤਾ ਜਾਣਾ ਚਾਹੀਦਾ ਫੋਕਾ ਸਨਮਾਨ ਸਰੂਪਾ ਪਾ ਦੀ ਉਹ ਗੱਲ ਨਹੀਂ ਬਣਦੀ ਲੇਕਿਨ ਉਹ ਸਿਰੇ ਨਾ ਚੜ ਸਕਿਆ ਮੇਰਾ ਬੇਟਾ ਜਿਹੜੇ ਫੰਡ ਕਿਸਾਨੀ ਅੰਦੋਲਨ ਦੇ ਨਾਮ ਦੇ ਹੇਠ ਆਏ ਸੀ ਇੰਡੀਵਿਜੁਅਲ ਜਥੇਬੰਦੀਆਂ ਵੱਲੋਂ ਵਰਤੇ ਗਏ ਉਹ ਨਹੀਂ ਬਿਲਕੁਲ ਮੈਂ ਤੈਨੂੰ ਆਪਣੇ ਗੱਲ ਦੱਸਦਾ ਦੂਜੇ ਨੂੰ ਕਹਿ ਸਕਦਾ ਕੁਛ ਵੀ ਮੈਂ ਦੂਜਿਆਂ ਨੂੰ ਤਾਂ ਕਹਿੰਦੇ ਵੀ ਸਾਰੇ ਚੈਨਲਾਂ ਤੇ ਆਓ ਕਲੀਅਰ ਹੋਵੋ ਇੱਕ ਜਗ੍ਹਾ ਤੇ 32 ਦੇ 32 ਇਕੱਠੇ ਉਸ ਟਾਈਮ 32 ਸਾਨੂੰ ਤਾਂ ਬਹੁਤ ਜ਼ਿਆਦਾ ਵੱਧ ਗਏ 32 ਦੇ 32 ਉਹ ਇਕੱਠੇ ਹੋਣ ਇਕੱਠੇ ਹੋ ਕੇ ਆਪਣੀ ਸਥਿਤੀ ਜਿਹੜੀ ਉਹਨੂੰ ਬਿਲਕੁਲ ਕਲੀਅਰ ਪਬਲਿਕ ਦੇ ਵਿੱਚ ਕਲੀਅਰ ਕਰਨ ਵੀ ਆ ਕੁਛ ਆ ਸਾਡੇ ਕੋਲ ਜਦੋਂ ਤੁਸੀਂ ਔਨ ਰਿਕਾਰਡ ਇਹੋ ਗੱਲਾਂ ਕਹਿੰਦੇ ਨੇ ਫੰਡਾਂ ਦੀ ਤੁਸੀਂ ਗੱਲ ਕਰਦੇ ਹੋ ਕਿ ਆਓ ਗੁਰਦੁਆਰੇ 'ਚ ਬੈਠੋ ਜਿੱਥੇ ਬੱਚਾ ਹਿਸਾਬ ਕਰੋ ਇਸ ਗੱਲ ਦਾ ਕੀ ਕਿਸੇ ਕਿਸਾਨ ਆਗੂ ਵੱਲੋਂ ਫਿਰ ਤੁਹਾਡੀ ਗੱਲ ਨੂੰ ਕਦੇ ਡਿਨਾਈ ਕੀਤਾ ਗਿਆ ਹੋਵੇ ਜਾਂ ਫਿਰ ਕਿਸੇ ਕਿਸਾਨ ਆਗੂ ਨੇ ਤੁਹਾਨੂੰ ਕਿਹਾ ਹੋਵੇ ਕਿ ਆ ਜਾਓ ਆ ਕੇ ਹਿਸਾਬ ਕਰ ਲਓ ਬਿਲਕੁਲ ਨਹੀਂ ਉਸ ਤੋਂ ਬਾਅਦ ਕੋਈ ਗੱਲ ਨਾ ਕੋਈ ਕਿਸੇ ਨੇ ਕੀਤੀ ਇਹਦਾ ਕੁਛ ਹੈ ਇਹਨਾਂ ਜੋ ਸਾਡੇ ਨੋਟਿਸ 'ਚ ਹੈ ਵੀ ਜਿਹੜਾ ਹਰਮੀਤ ਕਰਦੀਆਂ ਉਹਨਾਂ ਕੋਲੇ ਕਰੋੜ ਦੇ ਕਰੀਬ ਰੁਪਇਆ ਪਿਆ ਅਜੇ ਪਿਆ ਉਹਨਾਂ ਦੇ ਕੋਲ ਹੀ ਹਰਮੀਤ ਕਾਦੀਆਂ ਕੋਲੇ ਕਰੋੜ ਰੁਪਇਆ ਪਿਆ ਇਹਨਾਂ ਕੋਲ ਹੈਗਾ ਉਹਨਾਂ ਕੋਲੇ ਉਹਦੇ ਵਿੱਚੋਂ ਜਿਹੜਾ ਖੀਰੀ ਕਾਂਡ ਹੋਇਆ ਖੀਰੀ ਕਾਂਡ ਦੇ ਵਿੱਚ ਦੇ ਕੇ ਆਏ ਜਾ ਕੇ ਉਹਨਾਂ ਲੋਕਾਂ ਨੂੰ ਜਿਹੜੇ ਪ੍ਰਭਾਵਿਤ ਸਨ ਉਹਨਾਂ ਦੇ ਵਕੀਲਾਂ ਨੂੰ ਦੇ ਕੇ ਜਿਹੜੇ ਲੋਕ ਪ੍ਰਭਾਵਿਤ ਹੋਏ ਸੀ ਉਹਦੇ ਉਹ ਕਿੰਨਾ ਲੱਗ ਗਿਆ ਕਿੰਨਾ ਨਹੀਂ ਲੱਗ ਗਿਆ ਕਿੰਨਾ ਉਹਨਾਂ ਕੋਲੇ ਬਾਕੀ ਪਿਆ ਇੱਕ ਦੋ ਜਥੇਬੰਦੀਆਂ ਕੋਲ ਟੀਕਰੀ ਵਾਲੇ ਦਾ ਵੀ ਹੋਊਗਾ ਹਿਸਾਬ ਕਿਤਾਬ ਮੈਂ ਕਹਿੰਦਾ ਸਾਰਾ ਹਿਸਾਬ ਕਰਕੇ ਸ਼ੀਸ਼ਾ ਜਿਹੜਾ ਲੋਕਾਂ ਸਾਹਮਣੇ ਕਰ ਦੇਣਾ ਚਾਹੀਦਾ ਤੁਸੀਂ ਟਿੱਕਰੀ ਜਥੇਬੰਦੀ ਦਾ ਜ਼ਿਕਰ ਕੀਤਾ ਟਿੱਕਰੀ ਤਾਂ ਇੱਕੇ ਜਥੇਬੰਦੀ ਬੈਠੀ ਸੀ ਜੋਗਿੰਦਰ ਸਿੰਘ ਕੁਰਾਹਾ ਨਹੀਂ ਉੱਥੇ ਦੂਜੇ ਵੀ ਹੈਗੇ ਸਨ ਬੁਰਜਗਿੱਲ ਵੀ ਸੀਗਾ ਹੋਰ ਵੀ ਕਿਸ਼ਤੀ ਵਾਲੇ ਵੀ ਸੀਗੇ ਕਈ ਜਥੇਬੰਦੀਆਂ ਉੱਥੇ ਬੈਠੀਆਂ ਸਨ ਉਗਰਾਹਾਂ ਇਕੱਲੇ ਨਹੀਂ ਸੀ ਉੱਥੇ ਕਈ ਜਥੇਬੰਦੀਆਂ ਹਨ ਔਰ ਜਿਹਨਾਂ ਕੋਲ ਹਿਸਾਬ ਕਿਤਾਬ ਹੈਗਾ ਠੀਕ ਹੈ ਹੁਣ ਸਾਡੇ ਇਸ ਪਾਸੇ ਤਾਂ ਕਾਦੀਆਂ ਸੀਗੇ ਠੀਕ ਹੈ ਜੀ ਔਰ ਕਾਦੀਆਂ ਇੱਕ ਦੋ ਰਖਾਫਾ ਵੀ ਹੋਇਆ ਵੀ ਇਹ ਪੈਸਾ ਪੂਸਾ ਸਾਹਮਣਾ ਔਖਾ ਸਾਰੇ ਇਹਨਾਂ ਨੂੰ ਜਿਵੇਂ ਮਰਜ਼ੀ ਕਰੋ ਵੀ ਇਹਨਾਂ ਨੂੰ ਕਿਸੇ ਟਿਕਾਣੇ ਲਾਓ ਫਿਰ ਉਹਨਾਂ ਨੇ ਆਪਸ 'ਚ ਚੱਲ ਰੱਖੇ ਅਮਾਨਤ ਦੇ ਤੌਰ ਤੇ ਇਹਨਾਂ ਕੋਲ ਰੱਖਤਾ 5 ਲੱਖ 10 ਲੱਖ ਐਂ ਲੱਖ ਬਾਅਦ 'ਚ ਉਹਨਾਂ ਨੇ ਇਕੱਠਾ ਕਰ ਲਿਆ ਉਹਨਾਂ ਨੂੰ ਜਾਂ ਕਿਵੇਂ ਕੀਤਾ ਠੀਕ ਹੈ ਕਿ ਨਹੀਂ ਪਰ ਮੈਂ ਕਹਿੰਦਾ ਲੋਕਾਂ ਦੇ ਵਿੱਚ ਜਿਹੜੀ ਗੱਲ ਇਹ ਹੈਗੀ ਏ ਜਦੋਂ ਅਸੀਂ ਪਾੜ ਜਾਂਦੇ ਹਾਂ ਆਪਸ ਦੇ ਵਿੱਚ ਹਨਾ ਉਹ ਫਿਰ ਆਪਾਂ ਕਹਿੰਦੇ ਇਹਦੇ ਕੋਲ ਇੰਨੇ ਆ ਭੰਗੂ ਕੋਲ ਇੰਨੇ ਆ ਇਹ ਕਹੂਗਾ ਇਹਦੇ ਕੋਲ ਇੰਨੇ ਆ ਹਨਾ ਮੈਂ ਕਹਿੰਦਾ ਜੋ ਹੈਗਾ ਲੋਕਾਂ ਦੇ ਸਾਹਮਣੇ ਸਪਸ਼ਟ ਕਰ ਦਿਓ ਯਾਰ ਲੜਕੇ ਜੋ ਕਹਿੰਦੇ ਹੋ ਲੜਕੇ ਕਹੋਗੇ ਤੇ ਲੋਕ ਉਹਨੂੰ ਸੱਚ ਮੰਨਦੇ ਪਿੱਛੇ ਜੇ ਮੇਰੇ ਕੋਲ ਖਾਨ ਸਾਹਿਬ ਗਏ ਸੀ ਉਦੋਂ ਰੌਲਾ ਪਿਆ ਸੀਗਾ ਉਦੋਂ ਨੂੰ ਇਹਦੇ ਉੱਤੇ ਬਾਈਟੋ ਕਰਕੇ ਲੈ ਗਈ ਟੋਟਲ ਮੈਂ ਕਿਹਾ ਜੀ ਮੈਂ ਉਦੋਂ ਵੀ ਇਹ ਗੱਲ ਕਹੀ ਸੀ ਉਹੀ ਗੱਲ ਅੱਜ ਆ ਵੀ ਜਿੱਥੇ ਮਰਜ਼ੀ ਕਿਸੇ ਧਾਰਮਿਕ ਸਥਾਨ ਤੇ ਬਹਿ ਜਾਓ ਗੱਲਾਂ ਕਲੀਅਰ ਕਰਕੇ ਲੋਕਾਂ ਦੇ ਮਨਾਂ ਵਿੱਚੋਂ ਗੱਲ ਜ਼ਰੂਰ ਕੱਢ ਦਈਏ ਵੀ ਸਾਡੇ ਕੋਲ ਕੁਝ ਨਹੀਂ ਹੈਗਾ ਜੋ ਹੈਗਾ ਤੁਹਾਡਾ ਸਾਂਝਾ ਫੰਡ ਇਸ ਸਕੀਮ ਦਾ ਸਾਰੇ ਦੇਸ਼ ਦਾ ਉਹ ਪਿਆ ਕੀ ਕਦੇ ਬਾਹਰ ਆਊਗਾ ਉਹ ਫੰਡ ਬਿਲਕੁਲ ਆਉਣਾ ਪਊਗਾ ਉਹ ਤਾਂ ਲਿਆਉਣਾ ਹੀ ਪੈਣਾ ਨਾ ਆਖਿਰਕਾਰ ਆਖਿਰਕਾਰ ਦਾ ਜਿਹੜਾ ਫੰਡ ਸਾਂਝਾ ਯਾਰ ਉਹ ਕਦੇ ਨਿਕਲਣਾ ਚਾਹੀਦਾ ਨਿਕਲਣਾ ਚਾਹੀਦਾ ਹੈ ਔਰ ਲੋਕਾਂ ਸਾਹਮਣੇ ਆਉਣਾ ਚਾਹੀਦਾ ਜੋ ਵੀ ਹੈਗਾ ਸ਼ਾਦੀਪੁਰ ਸਾਹਿਬ ਫੰਡਾਂ ਦੀ ਗੱਲ ਚੱਲੀ ਹੈ ਤਾਂ ਕਹਿੰਦੇ ਨੇ ਕਹਿੰਦੇ ਕਿ ਪੋਲੀਟੀਕਲ ਪਾਰਟੀ ਬਣਾਉਣ ਦੀ ਅਪਰੋਚ ਜਾਂ ਸੋਚ ਉਦੋਂ ਵੀ ਨਿਕਲ ਕੇ ਸਾਹਮਣੇ ਆਉਂਦੀ ਹੈ ਇਲੈਕਸ਼ਨ ਦੇ ਵਿੱਚ ਜਦੋਂ ਕਰੋੜਾਂ ਰੁਪਏ ਦਾ ਬੈਕਅਪ ਹੋਵੇ ਕਿਉਂਕਿ ਵੱਡੀ ਪਾਰਟੀਆਂ ਬਣਾਉਣੀ ਪੰਜਾਬ ਦੇ ਵਿੱਚ ਆਪਣੇ ਬੰਦੇ ਖੜੇ ਕਰਨਗੇ ਆਹ ਪੈਸੇ ਤੋਂ ਬਿਨਾਂ ਪੋਸੀਬਲ ਨਹੀਂ ਹੈਗਾ ਕੀ ਜਿਹੜੀਆਂ ਜਥੇਬੰਦੀਆਂ ਦੇ ਵਿੱਚੋਂ ਨਿਕਲ ਕੇ ਗਰੁੱਪ ਬਣੇ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਇਲੈਕਸ਼ਨ ਦੇ ਵਿੱਚ ਕੀ ਪਿੱਛੇ ਕਰੋੜਾਂ ਰੁਪਇਆ ਬੋਲ ਰਿਹਾ ਸੀ ਉਹ ਹੁਣ ਉਹਦੇ ਵਿੱਚ ਪਾਰਟੀਸਪੇਟ ਤਾਂ ਸਮਝ ਕੀਤਾ ਅਸੀਂ ਤਾਂ ਲੱਕੜ ਦੀ ਤਲਵਾਰ ਨਾਲ ਲੜਿਆ ਫ੍ਰੀ ਫੰਡ ਲੜਿਆ ਬਿਲਕੁਲ ਲੋਕਾਂ ਨੂੰ ਕਹਿਤਾ ਵੀ ਅਸੀਂ ਇੱਕ ਤੁਹਾਡੇ ਵਿੱਚ ਇੱਕ ਮੈਸੇਜ ਲੈ ਕੇ ਜਾਣਾ ਚਾਹੁੰਦੇ ਹਾਂ ਕਿ ਨਾ ਕੋਈ ਸ਼ਰਾਬ ਲਵੇ ਨਾ ਦਾਰੂ ਲਵੇ ਨਾ ਪੁੱਕੀ ਲਵੇ ਨਾ ਫੀਮ ਲਵੇ ਨਾ ਪੈਸਾ ਕਿਸੇ ਤੋਂ ਲਵੇ ਫ੍ਰੀ ਇਲੈਕਸ਼ਨ ਲੜੋ ਲੋਕਾਂ ਨੂੰ ਵੋਟ ਫ੍ਰੀ ਦਿਓ ਕੱਲ ਨੂੰ ਧੌਣ ਤੇ ਗੋਡਾ ਦੇ ਕੇ ਉੱਤੇ ਕੰਮ ਲਵੋ ਜਦੋਂ ਤੁਸੀਂ ਪੁੱਕੀ ਫੀਮ ਸ਼ਰਾਬ ਪੈਸਾ ਲੈ ਲੈਂਦੇ ਹੋ ਕੱਲ ਨੂੰ ਕਹਿਣ ਜੋਗੇ ਕੱਖ ਨਹੀਂ ਹੁੰਦੇ ਇੰਨੀ ਮਹਿੰਗੀ ਇਲੈਕਸ਼ਨ ਹੋ ਜਾਂਦੀ ਹੈ ਕਿ ਜਿਹੜਾ ਕਰੋੜ ਰੁਪਇਆ ਲਾ ਕੇ ਜਿੱਤਦਾ ਉਹ ਬਾਅਦ 20 ਕਰੋੜ ਬਣਾਉਣ ਦਾ ਯਤਨ ਕਰਦਾ ਹਨਾ ਤੇ ਬਿਲਕੁਲ ਫ੍ਰੀ ਕਰੋ ਲੋਕਾਂ ਦਾ ਕੋਈ ਬਿਲਕੁਲ ਜਿਹੜਾ ਉਮੀਦਵਾਰ ਹੁੰਦਾ ਜਿਹਨੂੰ ਵੀ ਪਾਉਣੀ ਵੋਟ ਵੀ ਫ੍ਰੀ ਪਾਵਾਂਗੇ ਵੀਰੇ ਲੈਂਦੇ ਕੱਖ ਨਹੀਂ ਦਿੱਤੋ ਅਸੀਂ ਇੱਕ ਮੈਸੇਜ ਲੋਕਾਂ ਦੇ ਵਿੱਚ ਛੱਡਣ ਵਾਸਤੇ ਗਏ ਸੀਗੇ ਠੀਕ ਹੈ ਜੋ ਵੀ ਸੀ ਬਣਿਆ ਪ੍ਰੋਗਰਾਮ ਜਿਵੇਂ ਤੁਸੀਂ ਕਹਿੰਦੇ ਹੋ ਇਹ ਗੱਲ ਆਉਂਦੀ ਹੈ ਵੀ ਇੰਨੇ ਪੈਸੇ ਤੋਂ ਬਗੈਰ ਇਲੈਕਸ਼ਨ ਨਹੀਂ ਲੜੀ ਜਾਂਦੀ ਲੇਕਿਨ ਨਹੀਂ ਆਪਣੇ ਸਾਥੀਆਂ ਦੇ ਸਹਿਯੋਗ ਨਾਲ ਕੇਵਲ ਤੇਲ ਤੇਲ ਫੂਕ ਕੇ ਅਸੀਂ ਪਿੰਡਾਂ ਦੇ ਵਿੱਚ ਘੁੰਮੇ ਭਾਈ ਵੋਟ ਜਿਹੜੀ ਹੈ ਜਦੋਂ ਵੀ ਵੋਟ ਤੁਸੀਂ ਜਿਸ ਪਾਰਟੀ ਨੂੰ ਦੇਣੀ ਹੈ ਫ੍ਰੀ ਦਿਆ ਕਰੋ ਐ ਨਾ ਹੋਵੇ ਕੋਈ ਪੈਸੇ ਲੈ ਲਈਏ ਉਹਦੀ ਕੀਮਤ ਆਪਾਂ ਪਹਿਲਾਂ ਲੈ ਲਈਏ ਬਾਅਦ ਚ ਆਪਾਂ ਬੋਲਣ ਜੋਗੇ ਨਾ ਰਹੀਏ ਇਹ ਸੀਗਾ ਹੋਰ ਫੰਡ ਵਾਲੀ ਕੋਈ ਗੱਲ ਨਹੀਂ ਉਹ ਦੂਜਾ ਵਿਚਾਰ ਸਾਡਾ ਇਹ ਸੀਗਾ ਕਿ ਇਲੈਕਸ਼ਨ ਲੜੀ ਨਾ ਜਾਵੇ ਪਰ ਸਾਡਾ ਜਿਹੜਾ ਗਰੁੱਪ ਸੀ ਸਾਡੇ ਆਗੂ ਰਾਜੇਵਾਲ ਸਾਹਿਬ ਸੀਗੇ ਔਰ ਰਾਜੇਵਾਲ ਸਾਹਿਬ ਦਾ ਹੀ ਇਹ ਸਾਰਾ ਸਿਸਟਮ ਸੀ ਕਿਉਂਕਿ ਉਹਨਾਂ ਨੂੰ ਉਹਨਾਂ ਨੇ ਸੀਐਮ ਬਣਾਉਣ ਦਾ ਲਾਰਾ ਲਾ ਸੀਐਮ ਬਣਾਉਣ ਦਾ ਲਾਰਾ ਕਿਹਨੇ ਲਾਇਆ ਰਾਜੇਵਾਲ ਸਾਹਿਬ ਨੇ ਉਹਨਾਂ ਦੇ ਕਹਿਣ ਅਨੁਸਾਰ ਕੇਜਰੀਵਾਲ ਸੀ ਸਾਨੂੰ ਤਾਂ ਪਤਾ ਨਹੀਂ ਅਸੀਂ ਤਾਂ ਗਏ ਨਹੀਂ ਕਦੀ ਗੱਲ ਕਰਨ ਵਾਸਤੇ ਸਾਨੂੰ ਨਹੀਂ ਪਤਾ ਬਿਲਕੁਲ ਕਿਸੇ ਨੇ ਕਿਹਾ ਨਹੀਂ ਕਿਹਾ
फट्टा खड़ा करता गया देखो जी सारा कुछ इन्हों प्रधान की रहना हो प्रधान तो बगैर कक्ष नहीं हुंदा प्रधान कैसा कर सकता है उठ के तुर जाता कहता नहीं हो सकता कम ए हो सकता है ना लास्ट तक इन्हों मीटिंग होंगे ने अगर मैं कल होर भी मैसेज दिता है मैं जे कर तुम चाहते हो सीएम बनाना चाहते ने कोई लोड़ नहीं किसी इलेक्शन लड़ने की सीएम बन गए ऐलान कर दो केजरीवाल सीएम का ऐलान कर दे चेहरा ऐलान दे थोड़ा काम खत्म हो जाऊगा ठीक है कि नहीं जो नहीं ऐलान कर किसानी अंदोलन मानते नुकसान नुकसान जरूर पर पता जरूर लोगों लग गया सानू भी पता लग गया भी लोग कितने खड़े ने किसानों को लोग लड़ाई पालते हैं बस भी जिड़ी साड़ी लड़ाई लड़के साडे मसले हल कराए जाए बोर्ड के उत्ते जो पिछला इतिहास में फरोल के वेखे है जेडे जेडे किसान आगू ने इलेक्शन लड़ी है बोर्ड के ਸਾਜੀਵਰ ਸਾਹਿਬ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਬਹੁਤ ਗੱਲਾਂ ਨੇ ਤੁਹਾਡੇ ਨਾਲ ਪਹਿਲੇ ਸਮੇਂ ਵਿੱਚ ਬਹਿ ਕੇ ਸਾਰੀਆਂ ਗੱਲਾਂ ਬਾਹਰ ਲੈ ਕੇ ਆਵਾਂਗੇ ਸੋ ਦੋਸਤੋ ਮੇਰੇ ਨਾਲ ਬਣੇ ਹੋਏ ਸੀ ਬੁੱਟਾ ਸਿੰਘ ਸਾਜੀਵਰ ਸਾਹਿਬ ਕਿਸਾਨ ਅੰਦੋਲਨ ਬਾਰੇ ਗੱਲਾਂ ਬਾਤਾਂ ਹੋਈਆਂ ਗੱਲ ਸ਼ੁਰੂ ਹੋਇਆ ਸੀ ਕਿਸਾਨੀ ਦੇ ਛੋਟੇ ਜਿਹੇ ਮੂਵਮੈਂਟ ਤੋਂ ਜਿਹੜੀ ਮੂਵਮੈਂਟ ਕੇਂਦਰ ਸਰਕਾਰ ਦੇ ਖਿਲਾਫ ਹੈ ਰੇਲਾਂ ਰੋਕੀਆਂ ਗਈਆਂ ਨੇ ਕਿ ਕੱਟ ਲਾਇਆ ਜਾ ਰਿਹਾ ਕਣਕ ਦੇ ਦਾਣੇ ਦੇ ਉੱਤੇ ਤੁਸੀਂ ਆਪਣੀ ਫੀਡਬੈਕ ਸਾਨੂੰ ਇਸ ਵੀਡੀਓ ਬਾਰੇ ਕਮੈਂਟ ਬਾਕਸ ਵਿੱਚ ਥੱਲੇ ਭੇਜਿਓ ਤੁਸੀਂ ਜੁੜੇ ਰਹੋ ਤੁਹਾਡੇ ਆਪਣੇ ਚੈਨਲ ਲੋਕ ਰਣ ਤੇ ਧੰਨਵਾਦ।